ਕਬੂਤਰ ਹਮੇਸ਼ਾ ਗੈਰਤਮੰਦ ਹੋਣਾ ਚਾਹੀਦਾ। ਅੱਜ ਹਜ਼ਾਰ ਲੈਟ ਲਾ ਕੇ ਵੀ ਲੋਕਾਂ ਦੇ ਕਬੂਤਰ ਘਰ ਨਹੀਂ ਬਹਿੰਦੇ, ਛੱਤ ਉੱਤੇ ਆ ਕੇ ਤੇ ਪਰਾਂ ਤਿਰਕ ਜਾਂਦੇ ਨੇ। ਜਿਹੜੇ ਪੁਰਾਣੇ ਸਾਦਾ ਕ੍ਰਾਮ ਸੀ ਉਹ ਕਹਿੰਦੇ ਸੀ ਕਿ ਦੀਵਾ ਬਾਲ ਦੇ ਜਿਹੜਾ ਨਸਲੀ ਕਬੂਤਰ ਹੋਏਗਾ ਨਾ, ਉਸ ਦੀਵੇ ਦੀ ਰੋਸ਼ਨੀ ਤੇ ਘਰ ਬਈਏਗਾ, ਤੇ ਉਹ ਗੱਲ 100% ਸਹੀ। ਅਸਲ 'ਚ ਉਹਨਾਂ ਲੋਕਾਂ ਨੇ ਬਲੱਡ ਖਤਮ ਕਰ ਲਿੱਤੇ ਨੇ। ਲੋਕੀ ਜਿਹੜੇ ਹੱਡੀ ਜੋੜ ਪਰਦੇ ਮਗਰ ਭੱਜ ਗਏ ਨਾ, ਉਹ ਚੀਜ਼ਾਂ ਖਤਮ ਹੋ ਗਈਆਂ। ਨਹੀਂ ਤਾਂ ਕਬੂਤਰ ਭਾਈ ਹੈਗੇ ਸੀ, ਉਹ ਵੀ ਸੀ ਜਿਹੜੇ ਦੀਵਾ ਬਾਲ ਕੇ ਘਰ ਬਹਿ ਜਾਂਦੇ ਸੀ। ਉਹ ਹਜੇ ਵੀ ਜ਼ਰਦ ਰੱਖੇ ਕਬੂਤਰਾਂ ਦਾ ਰਿਕਾਰਡ ਹੈ, ਉਹ ਰਾਤ ਨੂੰ ਘਰ ਬਹਿ ਜਾਂਦੇ ਨੇ। ਉਹਨਾਂ ਦੀ ਅੱਖਾਂ ਜੇ ਐਸੇ ਫੰਕਸ਼ਨ ਨੇ, ਉਹ ਹਨੇਰੇ ਦੇ ਵਿੱਚ ਕੋਈ ਛੋਟਾ ਜਿਹਾ ਬਲਬ ਵੀ ਬਾਲਦਾ ਹੋਏਗਾ ਨਾ, ਕਿਉਂਕਿ ਉਹਨਾਂ ਨੇ ਆਪਣੇ ਗੇੜੇ ਦੇ ਨਾਲ ਉਹਨਾਂ ਦੇ ਬਲਬ ਦੇ ਨਿੱਕੇ ਜਿਹੇ ਨਾ ਕੇ ਘਰ ਬਹਿ ਜਾਣਾ। ਤੇ ਕਬੂਤਰ ਹਮੇਸ਼ਾ ਜਿਹੜਾ ਨਾ ਅੱਛਾ ਰੱਖੋ, ਖੁਸ਼ਾਦਾ ਰੋਸ਼ਨ ਅੱਖਾਂ ਦਾ ਰੱਖੋ।